जी आ गए हैं तो पूरा पूरा गप आ गए हैं। पंजाबी रेडियो यूएसए ते हासे चारे पासे। ਸਤਿਕਾਲ ਜੀ ਪੰਜਾਬੀ ਰੇਡੀਓ ਯੂਐਸਏ ਤੇ ਸਾਰਿਆਂ ਦਾ ਸਵਾਗਤ ਹੈ ਹਾਸੇ ਚਾਰੇ ਪਾਸੇ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਮੈਂ ਹਾਂ ਹਰਮਨਪ੍ਰੀਤ ਕੌਰ ਕਿਆ ਬਾਤ ਹੈ ਕਿਆ ਬਾਤ ਹੈ ਬਾਤਾਂ ਵਿੱਚ ਬਾਤ ਹੈ ਕਿਆ ਕਿਆ ਬਾਤ ਹੈ ਮੇਰਾ ਨਾਮ ਤਾਇਆ ਸ਼ੌਂਕੀ ਮੇਰੀ ਅਲੱਗ ਬਾਤ ਹੈ ਵਾਹ ਤਾਇਆ ਵਾਹ ਹਾਊ ਆਰ ਯੂ ਆਮ ਵੈਰੀ ਫਾਈਨ ਵਾਟ ਅਬਾਊਟ ਯੂ ਆਮ ਆਲਸੋ ਫਾਈਨ ਨਾ ਗਹਿਣਾ ਮੇਰੇ ਦਿਨ ਚੰਗੇ ਹੋਣ ਨਾ ਤੇ ਆਪਣੇ ਆਪ ਮਜ਼ਾ ਆਉਂਦਾ ਤਾਇਆ ਯੂ ਆਰ ਲੁਕਿੰਗ ਕਿਊਟ आई एम लुकिंग क्यूट ना मैंने एक्चुअली की के दिन शहनाज वाला फैशियल करवाया ठीक रहा है शहनाज का फैशियल करवाया फैशियल इट्स फैशियल मैं फैशियल करवाया ना ओ की हुंदा है फैशियल मतलब के फैशियल हुंदी है छोटी टर्म हां मैं बहुत सारी चीजें हां मतलब के मैनीक्योर पेडीक्योर हुंदा ना हां वो भी मुंह ते करवाया मैं मैनीक्योर पेडीक्योर मुंह ते के मैं हुंदा मैं दसदा पेडीक्योर च की करदे हो रोड़ा जा लेके ताडा सारा पैर पूर भी साफ कर दिया मैं मुंह ते करवा लिया मुँह छिल्या नहीं गया नहीं नहीं मुँह नहीं छिल्या गया मेरा मैंने बोले कूले कूले ठाना कीता उन्होंने अच्छा लिस्को मैं क्यों रहा क्यों देखना मेरी गल छोन लक्कड़ दे भी चमक टां दी भला रेक मार वजदा हां बस ओजा नहीं मैं कुछ करवाया ते मैं लिस्क पुश करया अच्छा तेरी हाँ। ये सारी जानकारी तेरे तो असी जरूर लेना चाहांगे हाँ। क्योंकि हर कोई लिशकना पुशकना चाहुंदा है हाँ। ते पर आपा पहला गाना सुन लिए ता गाना लाओ वधिया जाओ पाजी लिशकने कपड़े दे विच खड़े नहीं लाओ इन्ने दा गाना मतलब के जो मैं कीता है दुनिया च नहीं कोई कर सकता जेड़ा चुटकला तुसी सुनिया सी ना बचपन दे विच के एक नौकरी हैगी है और नौकरी का जरा महीना मिलेगा हाँ। 4 लाख महीना होगा हाँ। करना कुछ नहीं है बस गिला पोचा लेके रेलवे की तारा उत्ते फेरना हाँ, है वो एक्चुअल दे विच जोक नहीं सी मैं अपने टाइम ते पोचा फेरदा रहा ताया हाँ। मेरे को कॉन्ट्रैक्ट हुंदा सीगा जिहड़ियां तारा हुंदियां ना मी मूं हुन कां कूं बह के विठा मुठा भी कर जांदे आ ते फिर गिल्ले पोचे नाल तारा साफ करन दा कॉन्ट्रैक्ट मेरा सी सीरियसली यस यस जिन्नी भी तू अमेरिका दियां ट्रेन्स देख रही आ ऐ सारियां ट्रेनां मैं ही मतलब तारा साफ कीतियां ने कुछ लोग नाम प्रोनाउंस करना नहीं आता कुछ और बोल जाते शेक्सपियर शुक्र तेरी लांच लांच आई है मतलब कुछ और ही निकल लेना चलो अगे बजो वेलकम बैक हाशे चारे पैसे सुन रहे हो ताया शौंकी तुहाडे नाल ते हरमन मेरी अज इंटरव्यू ले रही है इंटरव्यू हो गई खत्म नहीं नहीं अजे पूछ असी होर नहीं कुछ भी जानना चाहुंदे असी आप जी दे नाल विचारां दी सांझ पाउणा चाहुंदे बिल्कुल अच्छा पार्लर दे विच इक चीज समझ नहीं आंदी की ताया ओ जदो ना निक्कियां निक्कियां औजारियां जियां लेके आ जांदे आ हां नेल्स नू ओ पता नहीं की खिच खिच के ना मतलब ऐ लगदा हुंदा जिवें निक्की जी चूई ताडे ने मास्टू करदी पई है नहीं असल च डेड स्किन रिमूव कीती जांदी स्किन भी मरदी है यस किदा थोड़ी स्किन ਜਿਹੜੀ ਹੈ ਸਕਿਨ ਦੇ ਸੈਲਸ ਜਿਹੜੇ ਨੇ ਉਹ ਵੀ ਤਾਂ ਤਾਇਆ ਤੈਨੂੰ ਨਹੀਂ ਪਤਾ ਟੁੱਟ ਭੱਜ ਕਿੰਨੀ ਹੁੰਦੀ ਹੈ ਜੇ ਸਕਿਨ ਦਾ ਬੱਡੇ ਬੰਦਾ ਕਦੋਂ ਮਨਾਵੇ ਜ਼ਰੂਰੀ ਹੈ ਬਰਥਡੇ ਮਨਾਉਣਾ ਜੇ ਮਰਿਆ ਹੈਗਾ ਤੇ ਜੰਮਿਆ ਵੀ ਕਿਉਂ ਹੋਏਗਾ ਨਾ ਤਾਇਆ ਵਾਟ ਡੂ ਯੂ ਮੀਨ ਜਦੋਂ ਬੰਦਾ ਜੰਮਦਾ ਤਾਂ ਸਕਿਨ ਵੀ ਤਾਂ ਉਹਦੇ ਨਾਲ ਹੀ ਜੰਮਦੀ ਹੈ ਅਜੇ ਬੰਦਾ ਜਿੰਦਾ ਬਸ ਸਕਿਨ ਕਿੰਨਾ ਪਹਿਲਾਂ ਮਰ ਗਈ ਉੱਠ ਬਣ ਕੇ ਜੰਮਦਾ ਚਲ ਠੀਕ ਹੈ ਭਾਈ ਬੰਦਾ ਜਿੰਦਾ ਸਕਿਨ ਪਹਿਲਾਂ ਕਿੱਦਾਂ ਮਰ ਗਈ ਬੰਦੇ ਦੀ ਉਮਰ ਜ਼ਿਆਦਾ ਹੁੰਦੀ ਹੈ ਸਕਿਨ ਦੀ ਉਮਰ ਘੱਟ ਹੁੰਦੀ ਹੈ ਤੇ ਫਿਰ ਸਕਿਨ ਦੀ ਉਮਰ ਬਰਾਬਰ ਕਿਉਂ ਨਹੀਂ ਹੁੰਦੀ ਬੰਦੇ ਦੀ ਜੋ ਆਪਣੇ ਆਪ ਹੀ ਗਰੋ ਹੁੰਦੀ ਰਹਿੰਦੀ ਹੈ ਅਜੇ ਬੰਦਾ ਕਿਉਂ ਗਰੋ ਕਿਉਂ ਨਹੀਂ ਹੁੰਦਾ ਫਿਰ ਬੰਦਾ ਕਿਉਂ ਨਹੀਂ ਅਮਰੇਗਾ ਮੈਨੂੰ ਛੱਡ ਕੇ ਤਾਇਆ ਤੈਨੂੰ ਨਾ ਬਿਜਲੀਆਂ ਲਵਾਉਣ ਵਾਲੀਆਂ ਬਿਜਲੀਆਂ ਕਿ ਲਵਾਣੀਆਂ ਤੂੰ ਨਾ ਅੱਜ ਸਵੇਰੇ ਨਹੀਂ ਮੈਂ ਬਨੇਰਾ ਮੈਂ ਤੇ ਬਿਜਲੀਆਂ ਦੀਆਂ ਲਾਣੀਆਂ ਨੇ ਤਾਇਆ ਮੈਂ ਤੈਨੂੰ ਕਿੰਨੀ ਵਾਰ ਕਿਹਾ ਬਿਨਾ ਟੋਪੀ ਲੈ ਘਰੋਂ ਬਾਹਰ ਨਾ ਨਿਕਲਿਆ ਕਰ ਜਦੋਂ ਠੰਡੀ ਹਵਾ ਤੇਰੇ ਸਿਰ ਨੂੰ ਲੱਗ ਜਾਂਦੀ ਹੈ ਨਾ ਇਦਾਂ ਦੀਆਂ ਅਬਲੀਆਂ ਤਬਲੀਆਂ ਮਾਰਨ ਲੱਗ ਜਾਂਦੀ ਹੈ ਮੈਨੇ ਇੱਕ ਨਵਾਂ ਕੰਮ ਕਰਵਾਉਣ ਲੱਗਾ ਕੀ ਮੈਂ ਹੇਅਰ ਟ੍ਰਾਂਸਪਲੈਂਟ ਵੀ ਕਰਵਾਉਣ ਲੱਗਾ ਐਕਸਕਿਊਜ਼ ਮੀ ਯੈਸ ਯੈਸ ਮਤਲਬ ਕਿ ਹੁਣ ਮੈਂ ਜੋਨ ਅਬਰਾਹਮ ਵਰਗੇ ਬਾਲ ਰੱਖਣ ਦੀ ਸੋਚ ਰਿਹਾ ਤਾਇਆ ਇਸ ਉਮਰ ਚ ਤੇ ਕੀ ਹੋ ਗਿਆ ਉਮਰ ਹੀ ਹੈ ਕੀ ਹੋ ਗਿਆ ਮੇਰੇ ਕੋਲ ਤੁਹਾਨੂੰ ਸਰਵਾਈਕਲ ਹੋਈ ਹੈ ਤੈਨੂੰ ਖਰਚੇ ਸੋਝ ਰਹੇ ਨੇ ਖਰਚੇ ਉਧਰ ਇੰਡੀਆ ਚ ਬਜਟ ਪੇਸ਼ ਹੋ ਗਿਆ ਉਹ ਮੈਂ ਤੈਨੂੰ ਦੱਸਦਾ ਪਿਆ
ਨਾ ਕੋਈ ਫਾਇਦਾ ਤੇ ਨਾ ਕੋਈ ਨੁਕਸਾਨ ਹੀ। ਇਹ ਤਾਂ ਮੁੜ ਤੜ ਕੇ ਉਹ ਮਤਲਬ ਬੋਰਡ ਥੱਲੇ ਆ। ਮੈਂ ਤੈਨੂੰ ਦੱਸਦਾ ਤੇ ਪਿਆ ਵਾ, ਉਹ ਤੂੰ ਇੱਕ ਕਹਾਵਤ ਨੀ ਬੋਲਦੀ ਹੁੰਦੀ? ਕਿਹੜੀ? ਉਹ ਮਾਂ ਜੰਪੀ ਕੁੜੀ। ਮਾਂ ਨੀ, ਉਹ ਸੀ ਬੁੜੀ ਮਰ ਗਈ ਕੁੜੀ ਜੰਪੀ ਟੱਬਰ ਉੱਡੇ ਦਾ ਉੱਡਾ। ਬਸ ਬਸ, ਇਹ ਐਸ਼ਵਾ ਜਿਹੜਾ ਬਜਟ ਆਇਆ ਉਹ ਚ ਵੀ ਇੱਦਾਂ ਹੀ ਕੀਤਾ ਹੈ। ਪਰ ਐਸ਼ ਬਜਟ ਚ ਇੰਡੀਆ ਚ ਛੱਡੀਆਂ ਭਾਬੀਆਂ ਨੂੰ ਬਹੁਤ ਫਾਇਦਾ ਹੋਣਾ। ਉਹ ਕਿਵੇਂ? ਸੋਨਾ ਚਾਂਦੀ ਸਸਤਾ ਹੋ ਰਿਹਾ। ਇੰਨਾ ਵੀ ਨੀ ਸਸਤਾ ਹੋ ਰਿਹਾ, ਭਾਬੀਆਂ ਨੂੰ ਫਾਇਦਾ ਚਾਹੇ ਹੋਵੇ ਨਾ ਹੋਵੇ, ਜਿਹੜੇ ਭਰਾਵਾਂ ਦੀਆਂ ਜੇਬਾਂ ਦੇ ਉੱਪਰ ਬੋਝ ਪੈਣਾ ਉਹ। ਮੈਡਮ ਜੀ ਮੇਰੀ ਗੱਲ ਸੁਣੋ, ਜਿਹੜੀਆਂ ਭਾਬੀਆਂ ਸਬਜ਼ੀ ਮੰਡੀ ਜਾ ਕੇ ਮੁਫ਼ਤ ਧਨੀਆਂ ਨੀ ਛੱਡਦੀਆਂ, ਉਹ 100 ਰੁਪਿਆ ਵੀ ਸਸਤਾ ਸੋਨਾ ਹੈਗਾ ਕਿਉਂ ਨੀ ਖਰੀਦਣਗੇ? ਤਾਇਆ ਸਿਆਂ ਥੋੜਾ ਸੋਚ। ਜਿਹੜੇ ਵੀਰ ਜੀ ਨੇ ਸੋਨੇ ਦੇ ਉੱਪਰ ਪੈਸੇ ਲਾਉਣੇ ਨੇ, ਉਹਨਾਂ ਨੂੰ ਜਦੋਂ ਇਹ ਪਤਾ ਲੱਗਣਾ ਵੀ ਜਿਹੜੇ ਪੈਟਰੋਲ ਦੇ ਉੱਪਰ ਹਰ ਰੋਜ਼ ਉਹਨਾਂ ਦੀ ਗੱਡੀ ਮੋਟਰਸਾਈਕਲ ਚੱਲਦਾ ਹੈ। ਇਹ ਮੈਂ ਤੈਨੂੰ ਦੱਸਦਾ ਹੈਗਾ ਵਾ, ਮੈਂ ਨਾ ਬੜੀ ਡੀਪ ਰਿਸਰਚ ਕੀਤੀ ਹੈ ਇਹਦੇ ਉੱਤੇ। ਤੂੰ ਆਲਵੇਜ਼ ਹੀ ਡੀਪ ਰਿਸਰਚ। ਮੈਂ ਨਾ ਤੂੰ ਸੁਣੇਗੀ ਮੇਰੀ ਗੱਲ, ਤੂੰ ਸਮਝੇਗੀ। ਮੈਂ ਤੈਨੂੰ ਸਮਝਾਉਣਾ, ਤੂੰ ਪਹਿਲਾਂ ਗਾਣਾ ਲਾ ਦੇ। ਅਰਥਸ਼ਾਸਤਰੀ ਰਿਹਾ ਆਪਣੇ ਟਾਈਮ ਤੇ, ਮੈਂ ਤੇ ਡਾਕਟਰ ਮਨਮੋਹਨ ਸਿੰਘ ਇਕੱਠੇ ਪੜ੍ਹੇ ਆ। ਤਾਇਆ ਪਲੀਜ਼, ਆਈ ਕੈਨ ਪ੍ਰੂਵ, ਉਹ ਕਿੱਥੋਂ ਦੇ ਨੇ? ਮੈਨੂੰ ਪਤਾ ਅੰਮ੍ਰਿਤਸਰ ਤੋਂ ਨੇ। ਮੈਂ ਕਿੱਥੋਂ ਆ? ਤੇ that doesn't mean ਕਿ ਤੁਸੀਂ ਇਕੱਠੇ ਪੜ੍ਹੇ ਹੋ। ਉਹ ਹਿੰਦੂ ਕਾਲਜ ਪੜ੍ਹੇ, ਮੈਂ ਵੀ ਪੜ੍ਹਿਆ ਉੱਥੇ। ਤੇ ਤਾਇਆ ਕੋਈ ਅੱਗੇ ਪਿੱਛੇ ਵੀ ਹੋ ਸਕਦਾ ਬੰਦਾ, ਇੱਕੋ ਕਲਾਸ ਥੋੜੀ ਸੀ ਹਿੰਦੂ ਕਾਲਜ ਚ। ਸ਼ਾਦੀ ਕੋਈ ਸੀ, ਵੇਖੋ ਮੇਰੀ ਗੱਲ ਸੁਣੋ, ਮੇਰੀ ਏਜ ਹੈਗੀ ਥੋੜੀ ਜ਼ਿਆਦਾ। ਅੱਛਾ। ਤੇ ਮੈਂ ਬਾਬਾ ਵਾਰੀ ਫੇਲ ਹੋਇਆ। ਅੱਛਾ। 4 ਕਿ ਵਾਰੀ ਫੇਲ ਹੋਣ ਦੇ ਬਾਵਜੂਦ ਨਾ, ਜਦੋਂ ਮੇਰਾ 5ਵਾਂ ਸਾਲ ਸ਼ੁਰੂ ਹੋਇਆ ਉਦੋਂ ਡਾਕਟਰ ਸਾਹਿਬ ਦੀ ਕਲਾਸ ਚ ਮੈਂ ਆ ਗਿਆ। ਅੱਛਾ, ਤੇ ਮਤਲਬ ਹਾਲੇ ਵੀ ਆਪਣੇ ਆਪ ਨੂੰ ਤਗੜਾ ਅਰਥਸ਼ਾਸਤਰੀ ਕਹਿ ਰਹੇ ਹਨ? ਬਿਲਕੁਲ, ਵੇਖੋ ਨਾ ਉਹਨਾਂ 4 ਵਾਰ ਫੇਲ ਹੋਣ ਦੇ ਬਾਅਦ। ਨਹੀਂ, ਉਹ ਦੇਖ ਮੇਰੀ ਗੱਲ ਸੁਣ, ਬੰਦਾ ਕਦੇ ਫੇਲ ਨਹੀਂ ਹੁੰਦਾ। ਅੱਛਾ। ਪਹਿਲੀ ਗੱਲ, ਉਹਨਾਂ ਨੇ ਇੱਕ ਵਾਰ ਚ ਰਿਸਰਚ ਕਰ ਲਈ। ਮੈਂ ਉਹ ਸਬਜੈਕਟ ਤੇ 4 ਸਾਲ ਲਗਾਏ ਨੇ ਕਿ ਮੈਂ ਡੀਪ ਵਾਲੀ ਰਿਸਰਚ ਕਰ ਸਕਾਂ। ਅੱਛਾ, ਇਨ ਡੈਪਥ। ਇਨ ਡੈਪਥ, ਇੰਨੀ ਗਹਿਰਾਈ ਚ ਮੈਂ ਗਿਆ ਵਾਂ, ਨਿਕਲਣ ਲੱਗੇ ਮੈਨੂੰ ਚੁੱਕ ਪੈ ਗਈ। ਓ ਅੱਛਾ। ਤੇ ਮੇਰੇ ਕੋਲ ਬਾਹਰ ਨਹੀਂ ਨਿਕਲ ਗਿਆ, ਬਾਹਰ ਨਿਕਲਦੇ ਮੈਨੂੰ 4-5 ਸਾਲ ਲੱਗ ਗਏ। ਮੁੱਦੇ ਤੇ ਆਉਂਦੇ ਆ, ਇਹ ਹੋਣਾ ਪਤਾ ਕੀ ਹੈਗਾ ਜੀ, ਹੁਣ ਇਸ ਟਾਈਮ ਜੇ ਮੈਂ ਪੰਜਾਬ ਦੀ ਗੱਲ ਕਰਾਂ, ਕਿਤੇ 87 ਕਿਤੇ 86 ਰੁਪਏ ਲੀਟਰ ਪੈਟਰੋਲ ਜਾ ਰਿਹਾ, ਇਹ ਹੌਲੀ ਹੌਲੀ ਜਾਊਗਾ 100 ਰੁਪਏ ਤੱਕ। ਜਿੱਦਾਂ ਹੀ 100 ਤੇ ਗਿਆ, ਚਾਚੀ 10 ਦਿਨਾਂ ਬਾਅਦ 85 ਤੇ ਆ ਜਾਣਾ। ਤੇ ਸਾਡੀ ਜਿਹੜੀ ਜਨਤਾ ਏਡੀ ਸਿਆਣੀ ਹੈ ਨਾ, ਦਿਮਾਗ ਅਕਲ ਗਿੱਟਿਆਂ ਚ, ਉਹਨਾਂ ਨੇ ਖੁਸ਼ ਹੋਣਾ, ਕਿਆ ਬਾਤ ਹੈ, ਮਿੱਤਰ ਅੰਕਲ ਆਨੇ ਵਾਲੇ ਹੈ, 15 ਰੁਪਏ ਘਟਾਨੇ ਵਾਲੇ ਹੈ। ਬੱਚੇ ਬੱਚੇ ਨੇ ਮੈਨੂੰ ਸ਼ੋਰ ਮਿਲਣ ਲੱਗ ਗਏ ਨੇ। ਇਸ ਕਰਕੇ ਇਹ ਸਰਕਾਰ ਦੀ ਨੀਤੀ ਹੈ ਨਾ, ਮੈਂ ਸਮਝ ਚੁੱਕਾ ਹੋਇਆ, ਐਸੇ ਕਰਕੇ ਮੈਂ ਇੰਡੀਆ ਵਾਪਸ ਨਹੀਂ ਜਾਂਦਾ ਪਿਆ। ਤਾਇਆ ਉਧਰ ਕਹਿੰਦੇ ਬਹੁਤ ਝੜਪ ਹੋਈ ਹੈ। ਕਿੱਥੇ? ਉਧਰ ਤੈਨੂੰ ਪਤਾ ਨੀ ਲੱਗਿਆ? ਕਿੱਥੇ? ਜਲਾਲਾਬਾਦ ਚ। ਉਹ ਤੁਹਾਡਾ ਭਲਿਆ ਹੋ ਜਾਏ, ਕੀ ਹੋ ਗਿਆ? ਉੱਥੇ ਸੁਖਬੀਰ ਬਾਦਲ ਹੋਰੀ ਗਏ। ਉਹ ਨਾ ਹੋਣੀ ਚਾਹੀਦੀ ਹੈ। ਤਾਇਆ ਇੱਦਾਂ ਨਹੀਂ ਕਹੀਦਾ ਹੁੰਦਾ। ਕੀ ਹੋਇਆ? ਸੋਚ ਕੇ ਬੋਲਿਆ ਕਰ। ਨਹੀਂ ਹੋਇਆ ਕੀ ਹੈ? ਹੋਇਆ ਪਹਿਲਾਂ ਪੂਰੀ ਗੱਲ ਸੁਣ ਲਿਆ ਕਰ ਨਾ, ਪਹਿਲਾਂ ਹੀ ਕਹਿ ਦਿੰਦਾ ਹੁਣ, ਫਿਰ ਤੇਰੇ ਵਰਗੇ ਫਸ ਜਾਂਦੇ ਨੇ। ਨਹੀਂ, ਜਦੋਂ ਬਿੱਟੂ ਨਾ ਆਈ ਉਦੋਂ ਬੜਾ ਤੂੰ ਚੰਬਲ ਚੰਬਲ ਕੇ ਗੱਲਾਂ ਕਰ। ਮੈਂ ਤਾਂ ਕਹਿੰਦੀ ਹਾਂ ਕਿਸੇ ਦੇ ਨਾਲ ਵੀ ਇਦਾਂ ਦੀ ਜ਼ਿਆਦਤੀ ਨਹੀਂ ਹੋਣੀ ਚਾਹੀਦੀ। ਖਬਰ ਸੁਣਾ, ਜਲਾਲਾਬਾਦ ਦੇ ਵਿੱਚ ਨਗਰ ਨਿਗਮ ਚੋਣਾਂ ਦੀ ਨਾਮਜ਼ਦਗੀ ਪੱਤਰ ਜਿਹੜੇ ਭਰਨੇ ਸੀ, ਉਸ ਦੌਰਾਨ ਕਾਂਗਰਸ ਤੇ ਅਕਾਲੀ ਦਲ ਆਮੋ ਸਾਹਮਣੇ ਵਾਲੀਬਾਲ ਖੇਲਣਾ ਹੁੰਦਾ, ਉਹਨਾਂ ਨੇ ਕਾਫੀ ਇੱਕ ਦੂਸਰੇ ਦੇ ਉੱਪਰ ਪੱਥਰਬਾਜ਼ੀ ਕੀਤੀ, ਔਰ ਇਸ ਦੌਰਾਨ ਕਈ ਜਿਹੜੇ ਅਕਾਲੀ ਵਰਕਰਸ ਨੇ ਕਹਿੰਦੇ ਉਹ ਜ਼ਖਮੀ ਹੋਏ ਨੇ, ਔਰ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਗੱਡੀ ਤੇ ਵੀ ਪੱਥਰਬਾਜ਼ੀ ਹੋਈ ਹੈ, ਤੇ ਕਹਿੰਦੇ ਗੱਡੀ ਦੀ ਕੱਖ ਭੰਨੀ ਗਈ ਹੈ। ਅੱਛਾ ਅੱਛਾ, ਹੈੱਡ ਲਾਈਟ ਟੁੱਟ ਗਈ ਹੈ। ਹਾਂ, ਤੇ ਫਾਇਰਿੰਗ ਵੀ ਹੋਈ ਹੈ ਇਸ ਦੌਰਾਨ। ਮੈਂ ਨਾ ਵੈਸੇ ਕਵਾਂਗਾ, ਵੈਸੇ ਮੈਂ ਬਾਹਰ ਬੈਠਾ ਹੋਇਆ ਵਾਂ, ਹੋ ਸਕਦਾ ਕੁਝ ਲੋਕ ਕਹਿਣ ਕੇ ਮਤਲਬ ਮੈਂ ਕਿੱਦਾਂ ਜਾਵਾਂ, ਬਟ ਇਹ ਵਿਵਹਾਰ ਤੇ ਮੇਰੇ ਵੱਲੋਂ ਲੱਖ ਦੀ ਲਾਹਨਤ ਹੈ। ਬਿਲਕੁਲ ਸਹੀ, ਮੈਂ ਕਹਿ ਰਿਹਾ ਦੋਨੋਂ ਪਾਰਟੀਆਂ ਨੂੰ ਲੱਖ ਦੀ ਲਾਹਨਤ ਹੈ। ਇਦਾਂ ਦਾ ਕੁਝ ਵੀ ਨਹੀਂ ਹੋਣਾ ਚਾਹੀਦਾ। ਇਸ ਟਾਈਮ ਤੁਹਾਨੂੰ ਇਕੱਠਿਆਂ ਹੋ ਕੇ ਜਿੱਥੇ ਪਹੁੰਚਣਾ ਚਾਹੀਦਾ ਤੁਸੀਂ ਪਹੁੰਚ ਨਹੀਂ ਰਹੇ ਹੋ, ਇੱਥੇ ਵੀ ਤੁਸੀਂ ਅਕਾਲੀ ਕਾਂਗਰਸ ਕਾਂਗਰਸ ਅਕਾਲੀ ਖੇਲਦੇ ਪਏ ਹੋ, ਹੈ ਨਾ, ਦਿਮਾਗ ਤੋਂ ਕਿਉਂ ਬਣਦੇ ਹੋ ਖਾਲੀ, ਹੈ ਨਾ, ਪਹੁੰਚ ਲਿਖਾਉਂਦੇ ਹੋ ਪ੍ਰਾਊਡ ਟੂ ਬੀ ਅਕਾਲੀ, ਗੱਲ ਨੀ ਬਣਦੀ ਅੱਜ। ਬਿਲਕੁਲ ਸਹੀ, ਇਹ ਗੱਲ ਦੋਵਾਂ ਤੇ ਲਾਗੂ ਹੁੰਦੀ। ਬਿਲਕੁਲ ਬਿਲਕੁਲ, ਉਹ ਹੱਥ ਵਿਖਾਈ ਜਾਂਦੇ ਨੇ, ਇਹ ਤਕੜੀ ਵਿਖਾਈ ਜਾਂਦੇ ਨੇ, ਉਹ ਬਾਬੇ ਨਾਨਕ ਦੀ ਤਕੜੀ ਨੇ, ਤੇਰਾ ਤੇਰਾ ਟੋਲਿਆ ਸੀਗਾ, ਬਰਾਬਰ ਟੋਲਿਆ ਸੀਗਾ, ਤੁਸੀਂ ਬਰਾਬਰ ਹੈਗੇ ਹੋ, ਦੋਨੋਂ ਬਰਾਬਰ ਹੋ ਕੇ ਪਹੁੰਚੋ ਦਿੱਲੀ ਤੇ ਖਿਲਾ ਜੋ ਫੜ ਕੇ ਇਹਨਾਂ ਨੂੰ। ਬੁੜਰਾ ਤਾਇਆ, ਸਿਆਣੀ ਗੱਲ ਕੀਤੀ ਹੈ, ਪ੍ਰਾਊਡ ਆਫ ਯੂ। ਮੈਂ ਇੰਡੀਆ ਤਾਈਓ ਨਹੀਂ ਜਾਂਦਾ ਪਿਆ, ਜੇ ਕਿਤੇ ਮੈਂ ਏਦਾਂ ਬੋਲਦਾ ਵੋਟਾਂ ਚ, ਮੈਂ ਪ੍ਰਧਾਨ ਮੰਤਰੀ ਦਾਅਵੇਦਾਰ ਬਣ ਜਾਣਾ। ਜ਼ਿਆਦਾ ਹੋ ਪਰ ਉਸ ਤੋਂ ਚੰਗਾ ਹੀ ਜਿਹੜਾ ਅੱਜ ਕੱਲ ਹੈਗਾ। ਮਾਰੇ ਪਿਆਰੇ ਦੇਸ਼ ਵਾਸੀਓ, ਗੰਦੇ ਦਿਨ ਆਨੇ ਵਾਲੇ ਹੈ। ਹਰ ਚੜ੍ਹਦੀ ਸਵੇਰ ਤੋਂ ਢਲਦੀ ਰਾਤ ਤਾਈਂ, ਸਾਲ ਦੇ 365 ਤੇ ਹਫਤੇ ਦੇ 7 ਦਿਨ,
सुनते रहो अपना मान जोग ते मन पौंदा रेडियो पंजाबी रेडियो यूएसए। बहुत कुछ हो रहा है, बहुत कुछ चल रहा है, बहुत कुछ चल रहा है। मैं कहना ट्रेनां भी बड़ियां गांह नूं चल गईयां ने। हुण दसो मैनू, ड्राइवर ने खाधी पीती च ब्रेक नहीं मारी के ओहदे को कंट्रोल खोलिया गया सी? ए नहीं पता। देखो पहला पूरी गल दस दिए फिर एदे उपर आने आपां, इस चर्चा दे उपर आने आ। असल दे विच ए पंजाब मेल जिहड़ी ट्रेन है ओहनूं लैके खबर सामने आई, जिहदे विच 1000 दे नेड़े तेड़े जिहड़े किसान ओह सवार सी, क्योंकि उहनां ने जाणा सी दिल्ली धरने दे विच। ओके, ए जिहड़ी पंजाब मेल है कहिंदे फिरोजपुर टू बॉम्बे चलदी है। अच्छा। और ए रस्ते दे विच रोहतक तो हुंदे होए दिल्ली होके, हांजी दिल्ली होके ते बॉम्बे जांदी है। ते ए नरेला पिंड है जिहड़ा, उत्थे इस ट्रेन दा स्टॉपेज है। नरेला पिंड तो सिंघू बार्डर जिथे के धरना लग्या होया, ਉਥੋਂ ਲੋਕ ਜਿਹੜੇ ਨੇ ਉਹ ਉਸ ਸਟੇਸ਼ਨ ਤੇ ਉਤਰ ਕੇ ਨਰੇਲੇ ਵਾਲੇ ਤੇ ਤੁਰ ਕੇ ਹੀ ਉਸ ਥਾਂ ਤੇ ਪਹੁੰਚ ਜਾਂਦੇ ਨੇ। ਸੌਖਾ ਹੈ ਉਹਨਾਂ ਦੇ ਲਈ। ਹੁਣ ਹੋਇਆ ਕਿ ਇਸ ਟ੍ਰੇਨ ਨੂੰ ਰੋਹਤਕ ਤੋਂ ਰੇਵਾੜੀ ਵੱਲ ਨੂੰ ਮੋੜ ਲਿਆ ਗਿਆ। ਇਹ ਕਹਿੰਦੇ ਬਾਹਰੋਂ ਬਾਹਰੀ ਬੰਬੇ ਵੱਲ ਨੂੰ ਲੈ ਜਾਂਗੇ। ਅੱਛਾ ਅੱਛਾ। ਹਾਂ, ਬਾਅਦ ਚ ਜਦੋਂ ਅਧਿਕਾਰੀ ਸਾਹਮਣੇ ਆਏ ਕਹਿੰਦੇ ਦੇਖੋ ਤਕਨੀਕੀ ਗੜਬੜ ਹੋ ਗਈ ਸੀ। ਅੱਛਾ ਅੱਛਾ, ਕੀ ਕਰ ਪਟਰੀ ਉੱਤੇ ਬਿੱਲੀ ਪੌਟੀ ਕਰ ਗਈ ਸੀ? ਪਤਾ ਨਹੀਂ ਤਾਂ ਤੇ ਮੈਂ ਕਹਿੰਦਾ ਕੋਈ ਹੁੰਦਾ ਨਾ ਚਾਹੀਦਾ ਬੰਦਾ। ਮੈਂ ਟ੍ਰੇਨ ਚ ਬਹੁਤ ਸਫ਼ਰ ਕੀਤਾ, ਆਪਣੇ ਟਾਈਮ ਤੇ ਇੰਡੀਆ ਚ। ਮੈਂ ਬਹੁਤ ਸਫ਼ਰ ਕੀਤਾ, ਮੈਂ ਅੰਮ੍ਰਿਤਸਰ, ਜਲੰਧਰ, ਜਲੰਧਰ ਅੰਮ੍ਰਿਤਸਰ ਬੜਾ ਅਪ ਡਾਊਨ ਕੀਤਾ। ਮੇਰਾ ਪਾਸ ਬਣਿਆ ਹੁੰਦਾ ਜੀ। ਅੱਛਾ, ਮੰਥਲੀ ਪਾਸ ਹੁੰਦਾ, ਤਿੰਨ ਤਰ੍ਹਾਂ ਦਾ ਪਾਸ ਹੁੰਦਾ ਹੈਗਾ, ਲੋਕਲ, ਮੇਲ ਐਕਸਪ੍ਰੈਸ ਤੇ ਸੁਪਰ ਦਾ। ਮੈਂ ਸੁਪਰ ਦਾ ਉੱਚ ਕੋਟੀ ਵਾਲਾ ਪਾਸ ਬਣਾਇਆ। ਤੇ ਮੈਂ ਕੀ ਕਰਨਾ ਜਦੋਂ ਟ੍ਰੇਨ ਅੰਮ੍ਰਿਤਸਰ ਪਹੁੰਚਣ ਵਾਲੀ ਹੋਣੀ ਨਾ, ਮਾਨਾ ਵਾਲੇ ਕੋਲ ਨਿਕਲਣੀ, ਅੱਗੇ ਜਾ ਕੇ ਆਉਂਦਾ ਸੀਗਾ ਪੁਲ, ਮੈਂ ਉੱਥੇ ਚੇਨ ਖਰੀਦਦਾ ਸੀ। ਟ੍ਰੇਨ ਛੂ ਕਰਕੇ ਰੁਕ ਜਾਂਦੀ ਸੀ ਤੇ ਮੈਂ ਉੱਧਰ ਜਾਂਦਾ ਸੀਗਾ, ਮੇਰੇ 10 ਰੁਪਏ ਬਚ ਜਾਂਦੇ ਸੀਗੇ ਆਟੋ ਦੇ, ਕਿਉਂਕਿ ਉਹਦੇ ਫਿਰ ਇੱਕ ਆਟੋ ਕਰਨਾ ਪੈਂਦਾ। ਪਰ ਤੈਨੂੰ ਇਹ ਨੀ ਪਤਾ ਕਿ ਚੇਨ ਵੈਸੇ ਖਿੱਚਣੀ ਗੁਨਾਹ ਹੁੰਦਾ, ਤੂੰ ਕਿਵੇਂ ਖਿੱਚ ਦਿੰਦਾ ਸੀ? ਨਹੀਂ, ਇੱਥੇ ਲੋਕੀ ਸੋਹਣੇ, ਜੇ ਚੇਨਾਂ ਖਿੱਚ ਕੇ ਗਾਂ ਨਿਕਲ ਜਾਂਦੇ, ਮੈਂ ਤਾਂ ਫਿਰ ਰੇਲ ਦੀ ਖਿੱਚੀ ਹੋਈ ਖਿੱਚੋ ਅੱਜ ਆ ਜਾਂਦੀ ਹੈ। ਇੱਕ ਜਨ 6 ਐਕਸਪ੍ਰੈਸ ਚੱਲਦੀ ਹੈ, ਉਹ ਦਰਭੰਗਾ ਜਾਂਦੀ ਹੈ ਹਜੇ ਵੀ, ਉਹਦਾ ਨਾਮ ਹੋਣਾ ਚਾਹੀਦਾ ਜਨ 6 ਨੀ, ਜਾਨ ਲੇਵਾ ਐਕਸਪ੍ਰੈਸ। ਮੈਂ ਕਹਿੰਦਾ ਇੰਨੀ ਕੁਰਬਲ ਹੋਈ ਹੁੰਦੀ ਹੈ ਉੱਤੋਂ, ਏਡੇ ਸਿਆਣੇ ਹੈ ਨਾ ਰੇਲਵੇ ਵਾਲੇ, ਤੇ ਟ੍ਰੇਨ ਦੇ ਕੰਟਰੋਲ ਹੀ ਫੇਲ ਕੀਤੇ ਹੋਏ ਆ, ਖਾਸ ਕਰਕੇ ਚੈਨ ਵਾਲੇ। ਤੁਹਾਨੂੰ ਪਤਾ ਜਿਹੜੇ ਵਿੱਚ ਚੜ੍ਹਦੇ ਸਾਡੇ ਪ੍ਰਵਾਸੀ, ਉਹ ਖਿੱਚ ਲੈਂਦੇ ਆ, ਉਹ ਲੱਟ ਲਾ ਉਹਨਾਂ ਕੋਲ ਖਿੱਚ ਹੋ ਜਾਂਦਾ, ਉਹਨੇ ਰਾਜ ਨਹੀਂ ਟਿਕਦਾ ਕਿਤੇ, ਉਹ ਐਸ ਕਰਕੇ ਨਾ ਉਹਨਾਂ ਨੇ ਉਹ ਫੇਲ ਹੀ ਕੀਤੀ ਹੋਈ। ਮੈਂ ਇੱਕ ਵਾਰ ਕਿਤੇ ਚੇਨ ਖਿੱਚੀ, ਚੇਨ ਹੀ ਅੱਜ ਆ ਗਈ ਮੇਰੇ। ਆਪਾਂ ਮੁੱਦਾ ਹੀ ਕਿਸੇ ਹੋਰ ਤੇ ਗੱਲ ਕਰ ਰਹੇ ਸੀ ਉਦਾਂ। ਮੈਂ ਤਾਂ ਦੇਖੋ ਆਪਣੇ ਨਾ, ਦੇਖੋ ਜ਼ਿੰਦਗੀ ਦੇ ਐਕਸਪੀਰੀਅੰਸ ਵੀ ਦੱਸਣੇ ਬਹੁਤ ਜ਼ਰੂਰੀ ਹੁੰਦੇ ਨੇ। ਮੇਰੇ ਕਹਿਣ ਦਾ ਭਾਵ ਹੈ ਕਿ ਚੇਨ ਖਿੱਚੀ ਜਾ ਸਕਦੀ ਸੀ। ਤਾਇਆ, ਤੈਨੂੰ ਕੀ ਪਤਾ ਵੀ ਉੱਥੇ ਕੀ ਸਮੱਸਿਆਵਾਂ ਆਈਆਂ ਹੋਣਗੀਆਂ? ਉਹਨਾਂ ਦੀ ਵੀ ਚੈਨ ਫੇਲ ਕਰਤੀ ਹੋਣੀ, ਹੋਰ ਕੀ ਹੈ। ਹਾਂ, ਜਿਹੜੇ ਅਗਲੇ ਟ੍ਰੇਨ ਦਾ ਮੂੰਹ ਮੋੜ ਕੇ ਕਿਤੇ ਦੀ ਕਿਤੇ ਲਿਜਾ ਸਕਦੇ ਹੈ, ਤੇ ਅਗਲੇ ਉੱਥੇ ਚੇਨਾਂ ਨਹੀਂ ਫੇਲ ਕਰ ਸਕਦੇ। ਜਿਹੜੀ ਰੇਲ ਦੇ ਵਿੱਚ ਟੋਇਲਟ 'ਚ ਡੱਬੇ 'ਚ ਚੈਨ ਲੱਗੀ ਹੁੰਦੀ ਹੈ, ਉਸ ਟ੍ਰੇਨ 'ਚ ਕਿਸੇ ਨੂੰ ਚੈਨ ਕਿੱਥੋਂ ਆ ਸਕਦਾ? ਗੱਲ ਹੋ ਰਹੀ ਹੈ ਟ੍ਰੇਨ ਦੀ ਜੀ। ਟ੍ਰੇਨ ਦੇ ਆ ਜਾਏ ਫਿਲਮ ਆਈ ਸੀ ਦਾ ਬਰਨਿੰਗ ਟ੍ਰੇਨ, ਯੈਸ, ਦੇਖੀ ਸੀ ਤੂੰ? ਉਹ ਧਰਮਿੰਦਰ, ਜਤਿੰਦਰ ਤੇ ਨਾਲ ਇੱਕ ਹੋਰ ਸੀਗਾ ਵਿਨੋਦ ਖੰਨਾ। ਹੁਣ ਮੈਨੂੰ ਦੱਸ ਤੇ ਕਿੱਡੀ ਵਧੀਆ ਫਿਲਮ ਧਰਮਿੰਦਰ ਦੇ ਸਟੰਟ ਦੇਖਣ ਵਾਲੇ ਸੀ? ਮਤਲਬ ਕਿ ਸ਼ੋਅ ਦੀ ਸਪੀਡ ਤੇ ਟ੍ਰੇਨ ਜਾ ਰਹੀ ਹੈ, ਸ਼ੋਅ ਦੀ ਸਪੀਡ ਤੇ ਨਾਲ ਇੰਜਨ ਲੱਗਾ, ਰਸ਼ਾ ਪਾ ਕੇ ਇੱਕ ਇੰਜਨ ਤੇ ਦੂਜੇ ਇੰਜਨ ਤੱਕ ਜਾ ਰਹੇ ਹੈ। ਵਾਹ, ਬੱਲੇ ਬੱਲੇ, ਤੇ ਰਾਜ ਖੰਭਾ ਵੀ ਨਹੀਂ ਆ ਰਿਹਾ, ਮਤਲਬ ਉਹ ਜੋ ਖੰਭੇ ਬਟਾਏ ਗਏ ਸੀਗੇ, ਪਤਾ ਨੀ ਤਾਂ ਕੁਛ ਵੀ ਹੋ। ਚਲੋ ਹੁਣ ਏਡਾ ਹੀ ਮੈਨ ਬਣਿਆ ਬੰਦਾ, ਉਹਦੇ ਘਰ ਦੇ ਬਾਹਰ ਇੱਕ ਆਪਣਾ ਵੀਰ ਭਰਾ ਪਹੁੰਚਿਆ, ਉਹਨਾਂ ਨੇ ਬੂਹਾ ਖੜਕਾਇਆ ਕਿ ਧਰਮਿੰਦਰ ਜੀ ਨੂੰ ਬੁਲਾ ਦਿਓ। ਇਹ ਵੀਰ ਭਰਾ ਪਤਾ ਕੌਣ ਨੇ? ਪਹਿਲਾਂ ਮੈਂ ਉਹਨਾਂ ਬਾਰੇ ਦੱਸ ਦਿਆਂ ਵਿਸਥਾਰ ਸੇ, ਤੁਹਾਨੂੰ ਚੇਤਾ ਹੋਏਗਾ ਪਿਛਲੇ ਦਿਨੀ ਇੱਕ ਨੌਜਵਾਨ ਨੇ ਜਹਾਜ਼ ਦੇ ਵਿੱਚ ਕਿਸਾਨਾਂ ਦੀ ਬਾਤ ਪਾਈ ਸੀ। ਉਹਨੇ ਕਿਹਾ ਸੀ ਵੀ ਮੈਂ ਇੱਥੇ ਕਿਸਾਨਾਂ ਦਾ ਪ੍ਰਚਾਰ ਕਰਨ ਆਇਆ, ਮੈਂ ਕਿਤੇ ਜਾਣਾ ਨਹੀਂ ਸੀ, ਪਰ ਮੈਂ ਸੋਚਿਆ ਵੀ ਹਰ ਥਾਂ ਦੇ ਉੱਪਰ ਅਸੀਂ ਬੱਸਾਂ, ਜਿਹੜੇ ਬੱਸ ਸਟੇਸ਼ਨਸ ਨੇ ਉੱਥੇ ਵੀ ਪ੍ਰਚਾਰ ਕੀਤਾ, ਜਿਹੜੇ ਰੇਲਵੇ ਸਟੇਸ਼ਨਸ ਨੇ ਉੱਥੇ ਵੀ ਪ੍ਰਚਾਰ ਕੀਤਾ, ਫਿਰ ਮੈਂ ਖਾਸ ਤੌਰ ਤੇ ਆਪਣੀ ਜੇਬ 'ਚੋਂ ਟਿਕਟ ਲਈ ਆ, ਤੇ ਮੈਂ ਇੱਕ ਡੋਮੈਸਟਿਕ ਜਿਹੜੀ ਫਲਾਈਟ ਆ ਉਹ ਬੁੱਕ ਕੀਤੀ ਤਾਂ ਜੋ ਉੱਥੇ ਵੀ ਕਿਸਾਨਾਂ ਦੇ ਹੱਕ 'ਚ ਪ੍ਰਚਾਰ ਹੋਵੇ। ਉਸ ਤੋਂ ਬਾਅਦ ਤਾਜ ਮਹਿਲ ਦੇ ਬਾਹਰ ਜਾ ਕੇ ਵੀ ਉਹਨਾਂ ਨੇ ਪ੍ਰਚਾਰ ਕੀਤਾ, ਤੇ ਹੁਣ ਇਹ ਭਾਈ ਸਾਹਿਬ ਪਹੁੰਚੇ ਬੰਬੇ ਦੇ ਵਿੱਚ। ਬੰਬੇ ਪਹੁੰਚੇ, ਇਹਨਾਂ ਨੇ ਬੂਹਾ ਖੜਕਾਇਆ, ਨਾ ਤਾਂ ਧਰਮਿੰਦਰ ਜੀ ਬਾਹਰ ਆਏ ਆ, ਨਾ ਸ਼ਨੀ ਤੇ ਨਾ ਉਹ ਆਸ਼ਰਮ ਮੂਵੀ ਵਾਲਾ ਬੌਬੀ ਹੈ ਨਾ, ਤੇ ਨਾ ਹੀ ਬਾਹਰ ਆਇਆ ਜਿਹੜਾ ਉਹ ਨਵਾਂ ਮੁੰਡਾ ਜੰਮਿਆ ਇਹਨਾਂ ਦੇ ਘਰੇ, ਗੋਲੂ ਬੋਲੂ ਜਿਹਾ, ਕੂਲਾ ਜਿਹਾ, ਕਰਨ ਦੇਵਲ।
ਨਾ ਤੇ ਚਾਈ ਜੀ ਆਏ ਬਾਹਰ ਗਾਰਡ ਨੇ ਵੀ ਕਹਿਤਾ ਕਰੋਨਾ ਕਰਕੇ ਕਿਸੇ ਨੂੰ ਮਿਲ ਜਾਣੀ ਹੈਗੇ ਹੋ ਤਾਂ ਬੰਦਾ ਪੁੱਛੇ ਕਰੋਨਾ ਕਰਕੇ ਤੇ ਕਰੋਨਾ ਤੇ ਬਹਾਨਾ ਕਰੋਨਾ ਤੇ ਬਹਾਨਾ ਅਸਲ ਦੇ ਵਿੱਚ ਨਿਗਾਹਾਂ ਦਿਖਾਣ ਜੋਗੇ ਨਹੀਂ ਰਹੇ ਬੇੜਾ ਗਰਕ ਕਰਕੇ ਰੱਖ ਦਿੱਤਾ ਗੱਲ ਤਾਂ ਸਹੀ ਹੈ ਨਾ ਮਤਲਬ ਦਿਓਲ ਸਾਹਿਬ ਜੱਟਾਂ ਦਾ ਨਾਂ ਡਬੋ ਕੇ ਰੱਖਤਾ ਰਾਤੀ ਨਾ ਮਤਲਬ ਅਚਾਨਕ 1:35 ਦੇ ਆਸ ਪਾਸ ਨਾ ਮੇਰੇ ਸੁਪਨੇ ਦੇ ਵਿਚ ਸਾਡੇ ਅਡਵਾਨੀ ਜੀ ਆਏ ਅੱਛਾ ਲਾਲ ਕ੍ਰਿਸ਼ਨ ਅਡਵਾਨੀ ਆਪਣੇ ਟਾਈਮ ਤੇ ਜਦੋਂ ਸੀਗੀ ਜਵਾਨੀ ਉਦੋਂ ਤੇ ਕਦੇ ਨੀ ਮਾਰੀ ਭਾਨੀ ਤੇ ਹੁਣ ਨਹੀਂ ਪੱਲੇ ਹੈਗੀ ਜਵਾਨੀ ਸਾਡੇ ਆਪਣੇ ਅਡਵਾਨੀ ਹੋਇਆ ਕੀ ਉਹਨਾਂ ਨੇ ਆ ਕੇ ਨਾ ਮੈਨੂੰ ਸੁਪਨੇ ਚ ਗੱਲ ਕਹੀ ਹੈ ਕਿ ਚਾਹੇ ਤੂੰ ਜਦੋਂ ਵੀ ਇੰਡੀਆ ਜਾਏ ਜਾਂ ਕਿਤੇ ਵੀ ਜਾਏ ਕਿਸੇ ਵੀ ਟੀ ਸਟਾਲ ਤੇ ਜੇ ਕੋਈ ਬੱਚਾ ਚਾਹ ਦਾ ਕੰਮ ਕਰ ਰਿਹਾ ਹੋਵੇ ਨਾ ਉਹਦੀ ਜਾ ਕੇ ਪੁਲਿਸ ਨੂੰ ਸ਼ਿਕਾਇਤ ਕਰੋ ਬਾਲ ਮਜ਼ਦੂਰੀ ਤਾਂ ਵੈਸੇ ਹੀ ਨਹੀਂ ਕਹਿੰਦੇ ਕੱਲ ਨੂੰ ਜਦੋਂ ਇਹੋ ਜਿਹਾ ਬੰਦਾ ਵੱਡਾ ਹੋ ਜਾਏ ਨਾ ਤੇਰੀ ਜ਼ਿੰਦਗੀ ਖਰਾਬ ਕਰ ਸਕਦਾ ਬਰਬਾਦ ਕਰ ਸਕਦਾ ਹੁਣ ਇਗਜ਼ੈਂਪਲ ਦੇਸ਼ ਦੀ ਲੈ ਲਓ ਈਵਨ ਇਗਜ਼ੈਂਪਲ ਅਡਵਾਨੀ ਸਾਹਿਬ ਦੀ ਲੈ ਲਓ ਅੱਛਾ ਅਡਵਾਨੀ ਬੋਲੋ ਅਡਾਨੀ ਨਿਕਲਦਾ ਆਪਣੇ ਹੱਕਾਂ ਬਾਰੇ ਜਾਣ ਗਏ ਨੇ ਜਾਣ ਤਾਂ ਗਏ ਆ ਪਰ ਹੰਕਾਰੀ ਸਰਕਾਰ ਦਾ ਕੀ ਕਰੀਏ ਤਾਂ ਕੋਈ ਗੱਲ ਨੀ ਵੇਖਦੇ ਆ ਸਮਾਂ ਜ਼ਰੂਰ ਕੋਈ ਨਾ ਕੋਈ ਰੰਗ ਲੈ ਕੇ ਆਏਗਾ ਮੈਨੂੰ ਲੱਗਦਾ ਪਿਆ ਚਲੋ ਰਹਿਣ ਦੋ ਮੈਂ ਬੋਲਣਾ ਨੀ ਕੁਝ ਮੇਰੀ ਭਵਿੱਖਬਾਣੀ ਸੱਚ ਹੋ ਜਾਂਦੀ ਹੈ ਕਿਉਂ ਕਿਸੇ ਦੀ ਜ਼ਿੰਦਗੀ ਖਤਮ ਕਰਨੀ ਹੈ ਚੱਲ ਅੱਗੇ ਵਧੀਏ ਸਾਰੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਤੁਹਾਡਾ ਆਪਣਾ ਪੰਜਾਬੀ ਰੇਡੀਓ USA ਧੜਕਦੇ ਦਿਲਾਂ ਦੇ ਨਾਲ ਨਾਲ ਸਾਰੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਤੁਹਾਡਾ ਆਪਣਾ ਪੰਜਾਬੀ ਰੇਡੀਓ USA ਧੜਕਦੇ ਦਿਲਾਂ ਦੇ ਨਾਲ ਨਾਲ ਹਰ ਚੜ੍ਹਦੀ ਸਵੇਰ ਤੋਂ ਢਲਦੀ ਰਾਤ ਤਾਈਂ ਸਾਲ ਦੇ 365 ਤੇ ਹਫਤੇ ਦੇ 70 ਦਿਨ ਸੁਣਦੇ ਰਹੋ ਆਪਣਾ ਮਾਨਯੋਗ ਤੇ ਮਨ ਪਾਉਂਦਾ ਰੇਡੀਓ ਪੰਜਾਬੀ ਰੇਡੀਓ USA ਲੈ ਬਈ ਤਾਇਆ ਸਿਆਂ ਜਿਹੜੀ ਆਪਾਂ ਗੱਲ ਕਰ ਰਹੇ ਸੀ ਉਹਦੀ ਇੱਕ ਉਦਾਹਰਣ ਹੋਰ ਸਾਹਮਣੇ ਆਈ ਹੈ ਆਪਾਂ ਇਹ ਗੱਲ ਕਰ ਰਹੇ ਸੀ ਨਾ ਕਿ ਭਾਰਤ ਦੇ ਵਿੱਚ ਜੋ ਹਾਲਾਤ ਨੇ ਉਹ ਕਿਸੇ ਨੂੰ ਸਮਝ ਨਹੀਂ ਆ ਰਹੀ ਕਿ ਹਰ ਰੋਜ਼ ਕਿਵੇਂ ਕਿਵੇਂ ਦੀਆਂ ਚੀਜ਼ਾਂ ਕਿਵੇਂ ਕਿਵੇਂ ਦੀਆਂ ਘਟਨਾਵਾਂ ਉੱਥੇ ਵਾਪਰ ਰਹੀਆਂ ਨੇ ਆ ਮਹਾਰਾਸ਼ਟਰ ਤੋਂ ਇੱਕ ਖਬਰ ਸਾਹਮਣੇ ਆਈ ਹੈ ਇਸ ਖਬਰ ਦੇ ਬਾਰੇ ਚ ਮੈਂ ਕੀ ਕਵਾਂ ਸੱਚੀ ਇਸ ਲਈ ਤੁਸੀਂ ਹੀ ਕਹਿ ਲਓ ਤਾਂ ਜ਼ਿਆਦਾ ਵਧੀਆ ਮੈਂ ਦੱਸ ਰਿਹਾ ਕਿ ਲੱਖ ਦੀ ਲਾਂਟ ਹੈ ਮਹਾਰਾਸ਼ਟਰ ਪਹਿਲਾਂ ਮੈਂ ਖਬਰ ਦੱਸ ਦਿੰਦੀ ਹਾਂ ਖਬਰ ਮੈਂ ਕਹਿੰਦਾ ਮੈਂ ਸੁਣੀ ਹੈ ਪੜ੍ਹੀ ਹੈ ਕਿੰਨੀ ਖਰਾਬ ਖਬਰ ਹੈ ਤੁਸੀਂ ਵੇਖੋ ਵੀ ਹੱਦ ਹੀ ਹੁੰਦੀ ਹੈ ਵੀ ਤੁਸੀਂ ਮਤਲਬ ਕੁਛ ਵੀ ਪਲਸ ਪੋਲੀਓ ਦੀ ਡ੍ਰੌਪਸ ਪਿਆਨ ਗਏ ਬੱਚਿਆਂ ਨੂੰ ਤੇ ਗੱਲ ਨਿਕਲਦੀ ਪਈ ਇਧਰੋਂ ਮੈਂ ਪਤਾ ਹੁਣ ਬੱਚਿਆਂ ਦਾ ਮੈਂ ਬਹੁਤ ਇਮੋਸ਼ਨਲ ਹੋ ਜਾਂਦਾ ਵਾਂ ਬੱਚਿਆਂ ਨੂੰ ਡ੍ਰੌਪ ਦੀ ਜਗ੍ਹਾ ਤੇ ਇਹਨਾਂ ਨੇ ਸੈਨੀਟਾਈਜ਼ਰ ਪਿਆ ਦਿੱਤਾ ਜੀ ਮਹਾਰਾਸ਼ਟਰ ਦੇ ਵਿੱਚੋਂ ਇਹ ਖਬਰ ਸਾਹਮਣੇ ਆਈ ਹੈ ਜਿੱਥੇ ਪੋਲੀਓ ਡ੍ਰੌਪਸ ਦੀ ਜਗ੍ਹਾ ਤੇ ਸੈਨੀਟਾਈਜ਼ਰ ਬੱਚਿਆਂ ਨੂੰ ਪਿਲਾ ਦਿੱਤਾ ਗਿਆ ਜਿਸ ਤੋਂ ਬਾਅਦ 12 ਤੋਂ ਵੱਧ ਜਿਹੜੇ ਬੱਚੇ ਨੇ ਉਹ ਹਸਪੀਟਲ ਦੇ ਵਿੱਚ ਐਡਮਿਟ ਕਰਨੇ ਪਏ ਨੇ ਸੋਚੋ ਨਿੱਕੇ ਜਿਹੇ ਬੱਚੇ ਐਸੇ ਬੱਚੇ ਜਿਨ੍ਹਾਂ ਨੂੰ ਸ਼ਾਇਦ ਬੋਲਣਾ ਵੀ ਨਹੀਂ ਆਉਂਦਾ ਹੁੰਦਾ ਤੁਸੀਂ ਕੀ ਪਿਆ ਦਿੱਤਾ ਡੁੱਬ ਕੇ ਮਰੋ ਡੁੱਬ ਕੇ ਮਰੋ ਮੈਂ ਕਹਿੰਦਾ ਡੁੱਬਣ ਦੀ ਵੀ ਲੋੜ ਨਹੀਂ ਉੱਦਾਂ ਛਾਲ ਮਾਰੋ ਉਹ ਤੁਸੀਂ ਛਾਲ ਹੀ ਕਿਉਂ ਮਾਰਨੀ ਹੈ ਤੁਹਾਨੂੰ ਟੱਕਾ ਦੇਣਾ ਚਾਹੀਦਾ ਬਈ ਸਿਆਣੇ ਕਹਿੰਦੇ ਆ ਕਿ ਵਿਆਹ ਤੋਂ ਬਾਅਦ ਦਾ ਬੰਦਾ ਸ਼ਰਮ ਗੁਣ ਸੰਪੰਨ ਹੋ ਜਾਂਦਾ ਇਹੀ ਹੁਣ ਵਰੁਣ ਤੇ ਵਨ ਹੋ ਰਿਹਾ ਮਤਲਬ ਪਹਿਲਾਂ ਦੱਸੋ ਸ਼ੋਅ ਕਿਹੜਾ ਸ਼ੋਅ ਹੈਗਾ ਜੀ ਆਸ਼ਾ ਚਾਰੇ ਪਾਸੇ ਤਾਇਆ ਸ਼ੌਂਕੀ ਹਰਮਨ ਤੁਹਾਡੇ ਨਾਲ ਪੰਜਾਬੀ ਰੇਡੀਓ USA ਤੇ ਸੁਣਨ ਚ ਆਇਆ ਅੰਦਰੋਂ ਖਾਟੋ ਮੈਨੂੰ ਨਾ ਬਾਲੀਵੁੱਡ ਤੋਂ ਲੱਗਾ ਪਤਾ ਹੌਲੀ ਬੋਲਿਆ ਕਰ ਮਤਲਬ ਜਿੰਨੀ ਤੇਰੀ ਉਮਰ ਹੈ ਤੇ ਜਿੰਨੀ ਤੇਰੀ ਸਿਹਤ ਹੈ ਉਸ ਹਿਸਾਬ ਨਾਲ ਇੰਨੀ ਉੱਚੀ ਆਵਾਜ਼ ਵੈਸੇ ਵੀ ਤੇ ਚੱਲੋ ਬਾਲੀਵੁੱਡ ਦੇ ਮੰਨੇ ਪਰ ਮੈਨੂੰ ਡਾਇਰੈਕਟਰਸ ਦਾ ਮੈਨੂੰ ਕਾਲ ਆਂਦਾ ਰਹਿੰਦਾ ਕਿਉਂਕਿ ਮੇਰੇ ਕੋ ਫੰਡਿੰਗ ਕਰਵਾਉਂਦੇ ਆ ਉਹਨਾਂ ਅੱਛੇ ਦੀ ਫਿਲਮਾਂ 'ਚ ਮੈਂ ਬਹੁਤ ਫੰਡਿੰਗ ਕੀਤੀ ਹੈ ਕਾਇਆ ਪਲੀਜ਼ ਠੀਕ ਹੈ ਤੇ ਹੁਣ ਜਿਵੇਂ ਅੱਗੇ ਫਿਲਮਾਂ ਆ ਰਹੀਆਂ ਨੇ ਮੈਂ ਪੈਸਾ ਮੇਰਾ ਲੱਗਾ ਹੈ ਤੇ ਮੈਨੂੰ ਉਹੀ ਮੇਰੇ ਕੁਛ ਪ੍ਰਯਾਪਤ ਸ਼ੂਟਾਂ ਤੋਂ ਲੱਗਾ ਪਤਾ ਕਿ ਵਰੁਣ ਤੇ ਵਨੂ 3 ਯਕੀਨ ਆ ਸੀ ਸਟਰੀਟ ਡਾਂਸਰ 3D ਉਹਦੇ ਵਾਸਤੇ ਬੈਸਟ ਐਕਟਰ ਦਾ ਅਵਾਰਡ ਮਿਲਣ ਵਾਲਾ ਹਾਂ ਕਹਿੰਦੇ ਵਿਆਹ ਤੋਂ ਬਾਅਦ ਦਾ ਪਹਿਲਾ ਅਵਾਰਡ ਹੈ ਹਾਂ ਪਹਿਲਾ ਅਵਾਰਡ ਹੈਗਾ ਤੇ ਮੈਨੂੰ ਇਹ ਵੀ ਲੱਗੀ ਪਤਾ ਦੇਖ ਲੈ ਇਹ ਅਵਾਰਡ ਡਿਜ਼ਰਵ ਕਰਦਾ ਸੀ ਕਿ ਅਸਲ 'ਚ ਅਵਾਰਡ ਨਹੀਂ ਹੈ ਇਹ ਇੱਕ ਇੰਟਿਊਸ਼ਨ ਹੈ ਇੱਕ ਸ਼ੁਰੂਆਤ ਹੈ ਕਿ ਤੂੰ ਫਿਲਮਾਂ 'ਚ ਵੀ ਨੱਚਦਾ ਰਿਹਾ ਹੁਣ ਤੂੰ ਗਾ ਵੀ ਨੱਚੇਗਾ ਹਾਂ ਬਿਲਕੁਲ ਸਹੀ ਪਰ ਭਲਾ ਕਿੱਦਾਂ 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 ਠਾ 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 ਠਾ
कुछ पहचान करवान जा मिर्चा वाले समोसे खाने दे। फिलहाल तेरी आवाज मिर्चा वर्गी लग रही है। अच्छा हाँ। कोई नहीं फिर सब्जी चा लो। इतनी उच्ची आवाज ना लगाया कर। मेरा यार मैं उच्चे काले से बोल जावा। अच्छा मेरा काला बहुत उच्चा है गया। मैं दस रहा के मैं उच्चा के मैं मतलब हारमोनियम उच्ची थान रखे। वाह क्या एक मिनट उठे मैं कुछ नहीं कहना तुम आप ही हसो जो हसना ठीक है। चलो शादी हूँ जान का टाइम है। ये बच्ची को बेटी सीख रही है हजे यदि हजे पहली क्लास है होली होली सीखतेगी। हजे बच्चा आ गया थोड़ा कि सिर पीड़ भी रही है। हाँ मिलते हैं कल आपका ख्याल रखो। अल्लाह तानू जिंदगी देवे मैं तो वैसे ही हमारा मिशमी बाय। हर चढ़दी सवेर तो ढलदी रात ताई साल दे 365 ते हफ्ते दे 7 दिन सुनते रहो अपना मान जोग ते मन पौंदा रेडियो पंजाबी रेडियो USA। सत श्री अकाल दोस्तों मैं हां थोड़ा अपना फोक साउंड्स ते तुसी सुन रहे हो पंजाबी रेडियो USA।